ਚੱਲ ਚੱਲ 2 3 4 ਓਏ 5 ਬੋਲ ਪਕੜਨੀ ਜਿੱਤੇ ਰੱਖ ਦਰ ਪਕੜ ਜਾ ਲੈ ਜਿਸ ਤੇ ਕਾਲੀ ਬਾਤ ਸਟਾਪ ਕਰ ਲੈ ਓਏ ਇਹ ਤਾਂ ਪਹਿਲੇ ਕੀ ਓਏ ਜਾ ਇੱਕ ਜਿਸ ਦਾ 1 ਆਰਾਮ ਨਾਲ ਖੇਲ ਤੁਸੀਂ ਜਿਸ ਦਾ ਇਹਦਾ ਸੁਣੋ ਕਿਤੇ ਜੇ ਇੱਕ ਹੀ ਆਈ ਹਰ ਤੱਕ ਔਰ ਆਰਾਮ ਨਾਲ ਰੇਡ ਤੁਸੀਂ ਤੂਰੀ ਗਈ ਹੋਤੀ ਗੁੱਸਾ ਖਾ ਗਈ ਦੋ ਹੋ ਗਈ ਔਰ ਆਰਾਮ ਨਾਲ ਰੇਡ ਓਏ ਆ ਵੀ ਗਈ ਆ 3 ਜਿਸ ਦਾ ਮਾਰ ਗਏ ਨੇ ਓਏ ਹੋਏ ਗਲਤ ਹੋ ਗਿਆ ਥੱਲੇ ਕਰ ਲਾਂ ਇਹਦਾ ਪੂਰੀ ਛੁੱਟੀਆਂ ਆਣੇ ਓਏ ਜਦ ਬੋਲ ਛੁੱਟੀ ਹੈ ਤਾਂ ਗਲਾਸ ਛੁੱਟੀਆਂ ਆਣੇ ਜਸਟ ਬੋਲ ਛੁੱਟਣੀ ਹੈ ਇਸਾ ਵਜੀ ਹੋ ਗਿਆ ਓਏ ਦਾਰਾ ਕਈ ਬੋਲ ਤੇਰਾ ਇੱਥੇ ਮਾਰ ਦੋ ਕਰਨੀ खड़ा करो भाई खड़ा करो इसको यस सर ਚਲੋ ਜੀ ਸਾਹਿਬ ਲੂਜ਼ एक है नहीं नहीं ऐसा नहीं होना हो गया ओ नहीं लाख तेरा साथ